ਹਾਂ ਜੀ ਵੀਰੇ, ਆ ਆਪਾਂ ਲਾਇਆ ਹੁਣ ਜਿਹੜਾ ਬਾਈ ਨੇ ਵੀਡੀਓ ਪਾਈ ਸੀ ਆਪਾਂ ਨੂੰ ਨਾ ਜੌਨ ਡੀਅਰ ਵਾਲੇ ਨੇ, ਆਹ ਲਾਤਾ ਆਪਾਂ ਹਾਈਡਰੋਲਿਕ ਦੀ ਟੈਂਕ ਨੂੰ ਟੈਂਕੀ, ਬੈਟਰੀ ਬੋਕਸ ਕੱਢ ਕੇ ਟੈਂਕੀ ਬਣਵਾਤੀ ਪ੍ਰੋਪਰ, ਅਤੇ ਇਹਦੇ ਵਿੱਚ ਆਹ ਮਹਿੰਦਰੇ ਵਾਲਾ ਫਿਲਟਰ ਲਾ ਦੇਣਾ, ਇੱਥੇ ਇਹਦੇ ਗਲੀ ਕੱਢ ਕੇ ਨਾ ਬੋਸ ਲਾ ਕੇ ਇਹਦੇ ਵਿੱਚ ਆ ਫਿਲਟਰ ਲਾ ਦੇਣਾ ਮਹਿੰਦਰੇ ਵਾਲਾ, ਇਹ ਇੱਥੇ ਜਗਾੜ ਨਹੀਂ ਕਰਨਾ ਆਪਾਂ, ਆਮ ਫਿਲਟਰ ਲਾ ਦੇਣਾ ਜਿਹੜਾ ਮਹਿੰਦਰੇ ਟਰੈਕਟਰ ਨੂੰ ਆਉਂਦਾ, ਅਤੇ ਆਹ ਇੰਜਨ ਭਰਿਆ ਸੀ ਆਪਾਂ ਇੱਥੇ ਲਾ ਦੇਣਾ ਇਹਦੇ ਲੈਫਟ ਪੰਪ, ਅਤੇ ਜਿਹੜੀ ਆ ਪਿਛਲੀ ਲੈਫਟ ਆ ਇਹ ਆ ਇੱਥੋਂ ਪੱਕਾ ਹੀ ਗੇਅਰ ਕੱਢ ਦੇਣਾ, ਪਿਛਲੀ ਲੈਫਟ ਤੋਂ ਕੰਮ ਲੈਣਾ ਹੀ ਨਹੀਂ ਆਪਾਂ, ਉਹ ਟਰੈਕਟਰ ਇੱਥੇ ਸ਼ਾਇਦ 'ਤੇ ਡਾਕੀਬੂਟਰ ਲਾ ਦੇਵਾਂਗੇ, ਅਤੇ ਕਿਉਂ ਆਇਆ ਉਹ ਪਿਛਲੀ ਲੈਫਟ ਯਾਰ ਇਹਦੀ ਸਹੀ ਤਾਂ ਕੰਮ ਕਰਦੀ ਆ ਪ੍ਰੋਪਰ, ਆ ਡਾਕੀਬੂਟਰ ਵਾਲੀ ਆ ਗਿਆ ਲੀਵਰ, ਪਰ ਆਪਾਂ ਲੈਣਾ ਹੀ ਨਹੀਂ ਪਿਛਲੀ ਲੈਫਟ ਤੋਂ ਕੰਮ, ਕਿਉਂ ਤੇਲ ਤੂੜ ਦਾ ਹੋ ਜਾਂਦਾ ਗਾ, ਇਹਦਾ ਗੇਅਰ ਕੱਢ ਦਿਆ ਕਰਨਾ ਮੈਂ ਅਗਲਾ ਪੱਕਾ ਹੀ, ਆਹ ਹਾਈਡਰੋਲਿਕ ਟੈਂਕੀ ਲਾਤੀ, ਆਹ ਫਿਲਟਰ ਆਪਣਾ, ਇੱਥੋਂ ਪੈਪ ਉਹ ਲੈਫਟ ਪੰਪ ਨੂੰ ਦੇ ਜਾਂਗੇ, ਇੱਥੇ ਲੈਫਟ ਪੰਪ ਬਾਹਰ ਲਾ ਦੇਣਾ ਗਾ, ਠੀਕ ਆ। ਇਹ ਆਪਣੀ ਹੁੱਕ ਵੀ ਦੱਸਿਓ ਮਾੜੀ ਜਿਹੀ, ਹੁੱਕ ਕਿਵੇਂ ਆ ਗਈ, ਹੁੱਕ ਵੀ ਨਵੀਂ ਬਣਵਾਈ ਅੱਜ, ਜਮ੍ਹਾਂ ਨੇੜੇ ਪੈਂਦੀ ਕਰਤੀ ਇਹ, ਆਮ ਨਾੜਕਿਆਂ ਦੇ ਗੁੱਲਾ ਮੰਨ ਕੇ ਚਲੋ, ਆਹ ਗਲੀ ਨਾਲੋਂ ਚਾਰ ਤਿੰਨ ਚਾਰ ਇੰਚ ਮਗਰ ਪੈਂਦਾ ਗਾ, ਹੁੱਕ ਮਗਰ ਆ ਜਾਂਦੀ ਆ, ਉੱਤੇ ਟਰੈਕਟਰ ਉਨਾ ਜ਼ੋਰ ਨਹੀਂ ਮਾਰਦਾ, ਹੁਣ ਆਹ ਪਲੇਟ ਜਮ੍ਹਾਂ ਨਾਲ ਪੈਂਦੀ ਕਰਤੀ ਉਹਦੇ, ਹੁਣ ਹੁੱਕ ਜਮ੍ਹਾਂ ਅੰਦਰ ਚਲੇ ਜਾਏਗੀ ਟਰਾਲੀ। ਇਹ ਹੁੱਕ ਅੰਦਰ ਜਾਣ ਦਾ ਮਤਲਬ ਕਾਰਨ ਇਹ ਆ ਵੀ ਹੁੱਕ ਅੰਦਰ ਚੱਲੇ ਟਰੈਕਟਰ ਜ਼ੋਰ ਬਹੁਤ ਮਾਰਦਾ ਗਾ, ਆਹ ਆਪਾਂ ਵੀ ਲਾਤਾ ਉਹ ਬਾਈ ਨੇ ਜਿਹੜਾ ਲਾਇਆ ਸੀਗਾ ਕੜਾ ਜਿਹਾ, ਠੀਕ ਆ। ਅਤੇ ਇਹ ਮਤਲਬ ਵੀ ਟਰੈਕਟ ਹੁੱਕ ਅੰਦਰ ਨਾਲ ਨਾ ਟਰੈਕਟਰ ਜ਼ੋਰ ਬਹੁਤ ਮਾਰਦਾ ਗਾ, ਥੋੜ੍ਹੀ ਜਿਹੀ ਤਾਂ ਇੰਨਾ ਹੈਗਾ ਵੀ ਆਹ ਮਗਰਾੜ ਮਗਰੂ ਟੂਣਾ ਟਾਲਾਂ ਵੀ ਲੱਗਣ ਲੱਗ ਜਾਂਦਾ, ਉਹ ਚੱਲ ਆਪਾਂ ਹੱਲ ਕਰ ਲਾਂਗੇ, ਟੂਲ ਟਾਲ ਬਣਾ ਦੇਵਾਂਗੇ। ਅਤੇ ਇੱਕ ਹੋਰ ਆਪਣਾ ਵਿਗਾੜ, ਆਹ ਲਾਉਣੀ ਆ ਟੈਂਕੀ, ਆਪਾਂ ਖੜੀ ਮਿੰਦਰਾ ਟੈਂਕੀ, ਆਹ ਆਪਾਂ ਹੀ ਵਿੱਚ ਉਹਦੇ ਉਵੇਂ ਹੀ ਜਾ ਕੇ ਪਾਈ ਵਿੱਚ ਕਰਾਂ, ਪਾਈ ਚੰਗੀ ਤਰ੍ਹਾਂ ਪੂਰੀ ਬੰਪਰ ਦੇ ਵਿੱਚ ਫਿੱਟ, ਅਤੇ ਆਹ ਚੱਕੋ ਲੋਗੀ ਲੋਗੀ ਬਸ ਆਹ ਟੈਂਕੀ ਵਿੱਚ ਫਿੱਟ ਕਰ ਦੇਵਾਂਗੇ, ਇੱਥੋਂ ਇਹਨੂੰ ਸਿੱਕ ਲਾ ਕੇ ਆ ਕੰਪਰੈਸਰ ਤੋਂ ਹਵਾ ਦੇ ਦੇਵਾਂਗੇ, ਜਿੰਦੀ ਆ ਮਿੰਦਰਾ ਇੱਧਰ, ਹਾਂ ਬਸ ਹੁੰਦੀ ਆ ਬੰਪਰ ਦੇ ਅੰਦਰ ਅੰਦਰ ਹੀ ਆ, ਚੱਲ ਲਾ ਲਾ ਚੱਲ ਫਿਰ।